ਮੈਂ ਹਰਦੀਪ ਕੌਰ ਯੂਫੋ ਨਿਊਜ਼ ਤੋਂ ਪੇਸ਼ ਕਰਦੀਆਂ ਪੰਜਾਬੀ ਖਬਰਾਂ। ਡਿਪਟੀ ਕਮਿਸ਼ਨਰ ਸ਼੍ਰੀਮਤੀ ਈਸ਼ਾ ਕਾਲੀਆ ਜੀ ਨੇ ਕਿਹਾ ਕਿ ਸਰੀਰਕ ਤੰਦਰੁਸਤੀ ਲਈ ਵਾਤਾਵਰਨ ਦਾ ਸ਼ੁੱਧ ਹੋਣਾ ਸਮੇਂ ਦੀ ਮੁੱਖ ਲੋੜ ਹੈ। ਇਸ ਲਈ ਵਾਤਾਵਰਨ ਨੂੰ ਤੰਦਰੁਸਤ ਬਣਾਉਣ ਲਈ ਹਰੇਕ ਵਿਅਕਤੀ ਦਾ ਯੋਗਦਾਨ ਬਹੁਤ ਜ਼ਰੂਰੀ ਹੈ। ਉਹ ਅੱਜ ਮਾਊਂਟ ਕਾਰਮਲ ਸਕੂਲ ਕੱਕੋ ਵਿਖੇ ਵਿਸ਼ਵ ਵਾਤਾਵਰਨ ਦਿਵਸ ਅਤੇ ਮਿਸ਼ਨ ਤੰਦਰੁਸਤ ਪੰਜਾਬ ਦੇ ਇੱਕ ਸਾਲ ਮੁਕੰਮਲ ਹੋਣ 'ਤੇ ਕਰਵਾਏ ਗਏ ਸਮਾਗਮ ਦੌਰਾਨ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ ਹਵਾ ਪ੍ਰਦੂਸ਼ਣ ਮੁਖੀ ਸਿਹਤ ਲਈ ਬਹੁਤ ਖਤਰਨਾਕ ਹੈ ਅਤੇ ਸ਼ੁੱਧ ਆਬੋ ਹਵਾ ਬਰਕਰਾਰ ਰੱਖਣ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਜਿਸ ਲਈ ਸਕੂਲੀ ਵਿਦਿਆਰਥੀ, ਮਾਪੇ ਅਤੇ ਅਧਿਆਪਕ ਅਹਿਮ ਯੋਗਦਾਨ ਪਾ ਸਕਦੇ ਹਨ। ਉਹਨਾਂ ਇਕਜੁੱਟਤਾ ਅਤੇ ਸਾਂਝੇ ਹੰਭਲੇ ਨਾਲ ਸੂਬੇ ਨੂੰ ਹਰਿਆ ਭਰਿਆ ਬਣਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਪਰਿਵਾਰ ਦੇ ਹਰ ਮੈਂਬਰ ਨੂੰ ਇੱਕ ਬੂਟਾ ਜ਼ਰੂਰ ਲਗਾ ਕੇ ਉਸ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹਰ ਪਿੰਡ ਨੂੰ 550 ਬੂਟੇ ਵੰਡੇ ਜਾਣਗੇ। ਨਾਲ ਦੇ ਨਾਲ ਅਸੀਂ ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਸਕੀਮ ਸਟਾਰਟ ਕੀਤੀ ਗਈ ਸੀ ਇੱਕ ਸਾਲ ਪਹਿਲਾਂ ਤੰਦਰੁਸਤ ਪੰਜਾਬ ਉਸੀ ਫਸਟ ਐਨਵਰਸਰੀ ਵੀ ਹੈ ਅਤੇ ਦੋਨੋਂ ਥੀਮਸ ਆਪਸ ਵਿੱਚ ਬਿਲਕੁਲ ਲਿੰਕਡ ਹੈ ਅਤੇ ਅੱਜ ਮਾਊਂਟ ਕਾਰਮਲ ਵਿੱਚ ਅਸੀਂ ਡਿਸਟ੍ਰਿਕਟ ਲੈਵਲ ਸਮਾਗਮ ਕੀਤਾ ਹੈ ਜਿਸ ਦੀ ਅਵੇਅਰਨੈਸ ਜਨਰੇਸ਼ਨ ਮੇਨ ਇੱਕ ਸਕੀਮ ਮੰਚਾ ਹੈ। ਇੱਦਾਂ ਹੀ ਸਾਰੇ ਫੰਕਸ਼ਨ ਸਬ ਡਿਵੀਜ਼ਨ ਲੈਵਲ 'ਤੇ ਵੀ ਕੀਤੇ ਜਾ ਰਹੇ ਨੇ। ਹੁਣ ਪਲਾਂਟੇਸ਼ਨ ਦਾ ਸੀਜ਼ਨ ਜੁਲਾਈ 'ਚ ਸਟਾਰਟ ਹੋਏਗਾ, ਸਾਰੇ ਪਿੰਡਾਂ 'ਚ ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਉਸ ਤੋਂ ਇਲਾਵਾ ਜੋ ਇਸ ਵਾਰ ਦੀ ਵਰਲਡ ਇਨਵਾਇਰਮੈਂਟ ਡੇ ਦੀ ਥੀਮ ਹੈ ਉਹ ਹੈ ਏਅਰ ਪੋਲਿਊਸ਼ਨ ਅਤੇ ਏਅਰ ਪੋਲਿਊਸ਼ਨ ਤੋਂ ਕਿਸ ਤਰੀਕੇ ਨਾਲ ਅਸੀਂ ਉਸਦਾ ਇਫੈਕਟ ਕਮ ਕਰ ਸਕਦੇ ਹਾਂ, ਕਿੰਨਾ ਅਸੀਂ ਆਪਣੇ ਪਰਿਆਵਰਨ ਨੂੰ
ਔਰ ਤੰਦਰੁਸਤ ਬਣਾ ਸਕਦੇ ਹਾਂ ਤਾਂ ਕਿ ਅਸੀਂ ਖੁਦ ਤੰਦਰੁਸਤ ਰਹੀਏ। ਇਹ ਬਹੁਤ ਇੰਪੋਰਟੈਂਟ ਇੱਕ ਵਿਸ਼ੇ ਹੈ ਅੱਜ ਦਾ, ਅਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਅਵੇਅਰਨੈਸ ਲੋਕਾਂ ਤੱਕ ਜਾਏ ਕਿ ਅਸੀਂ ਖੁਦ ਵੀ ਤੰਦਰੁਸਤ ਰਹੀਏ ਅਤੇ ਆਪਣੇ ਵਾਤਾਵਰਣ ਨੂੰ ਵੀ ਸਾਫ਼ ਸੁਥਰਾ ਰੱਖੀਏ, ਤਾਂ ਕਿ ਕਲੀਨ ਏਅਰ, ਕਲੀਨ ਇਨਵਾਇਰਮੈਂਟ, ਕਲੀਨ ਆਪਣਾ ਸੋਇਲ ਹੈਲਥ ਵੀ ਵਧੀਆ ਹੋਏ। ਸਾਰੀ ਥੀਮਸ ਨੂੰ ਲੈ ਕੇ, ਪੋਲਿਊਸ਼ਨ ਦੀ ਸਾਰੇ ਤਰੀਕੇ ਦੀ ਜਿਹੜੀ ਪ੍ਰੋਬਲਮਸ ਅਸੀਂ ਫੇਸ ਕਰ ਰਹੇ ਉਹਨਾਂ ਨੂੰ ਲੈ ਕੇ ਜਾਗਰੂਕਤਾ ਮੁਹਿੰਮ ਚਲਾਉਣਾ, ਇਹੀ ਇਸਦਾ ਉਦੇਸ਼ ਹੈ।